जनाब सदर मजलिस कुलेजा जनाब खादिम अली कोकर साहेब, मोहतरम जनाब कमर जमा कैरा साहेब, मित्र प्यारे चौधरी मंजूर अहमद साहब, पंजाब धरती के माण योग सपुत्र अलियास उमर जी, मुजिद मेहमान हैं ग्रामीण हाजरीन मजलिस, मेरे वास्ते बड़ी खुशी की गल है कि मैं तकरीबन 20 साल बाद अज मजलिस बुले शाह के प्रोग्राम से दोबारा आया हाँ। उस्ताद मोहतरमी किबला आसिफ खान साहब पाकिस्तान पंजाबी यूनिवर्सिटी बोर्ड के सैकटरी सन और हर साल मजलिस बुले शाह के प्रोग्राम से तशरीफ लियाते सन और उन्होंने नाल होर भी काफ़ी लोग आते सन। मेरा ख्याल है कि बुले शाह का प्रोग्राम है वो सच्ची गल भी कर देनी चाहिए। पंजाब के सकालर के बच्चे कसूर आने वाले आसिफ खान का नाम पता नहीं क्यों नहीं आया या पता नहीं कोई आसिफ खान के अलावा कोई सकालर पंजाब ने पैदा किया है तो कसूरी आप से डिस्कस कर लेंगे। गुजारिश है कि पुराने मजलिस से खादिम कोकर साहब, चौधरी मंजूर हुसैन और हमीद नासरी साहब बैठे हैं जिन्हों के नाल पहले 20 साल पहले मुलाकात होंगी सन और चौधरी मंजूर साहब आज उसी इस पीरियड जितने प्रोग्राम में कोई गड़बड़ होंगी है कि तो फौरन उन्होंने देख लिया मेरे पुराने यार ने मतलब चेहरा बदल रहा होता है कि इतने नजमो जब का ख्याल नहीं किया गया। गुजारिश है कि जनाब यदि अच्छ साढ़े जाल के दो हुमा पखेरू चौधरी मंजूर साहब और कमर अजमा खैरा साहब मौजूद ने असी गुफ्तगू उन्हों की सुनोंगे। मैं बस दो चार गल कर सब तो पहली चीज ये वे कि पंजाबी जबान को जिंदा रखने वाली पंजाबी बचाने वाली चीज जी है वो पंजाबी के क्लासिक ने और सारे क्लासिक की अपनी अजमत है क्योंकि अज की मीटिंग अज की मजलिस बाबा बुले शाह बारे है उन्होंने बारे एक दो गल करनी ने कि बुले शाह पंजाबी का वाहिद शहर हैगा कि जिहड़ा पूरे जनूबी एशिया में गाया जाता है। सिर्फ तो पंजाबी शहर बाकी गाए जाते हैं लेकिन सिंध में नहीं गाए जाते और बाबा बुले शाह सिंध का सटीट पिट है शाह अब्दुल लतीफ बटाई तो बाद दूसरा शहर जिहड़ा सटीट के सुनिया जाता है बुले शाह। मोदी की गवर्नमेंट के बावजूद आज भी बंबई और कोलकाता तो बुले शाह बारे कोई ना कोई पुराना पंडित कोई उन्होंने काफ़ी नवे राग ही गाँव है और पाकिस्तान का और कोई शहर नहीं गाया जाता तो कि गल है कि ऐसी फिजा से कसूर के अंदर कि वो गायकी के म्यूजिक के इतने अगे सन कि आज के पंडितों में ही वो अट्रैक्ट करते हैं। पर आखिरी मिसाल ये साईं कपूर ने कि जेडे कब्रिस्तान के उठ के जेडे फकीर
ਕਸੂਰ ਦੇ ਫਕੀਰ ਕਬਰਿਸਤਾਨ ਦੇ ਵਿੱਚ ਜਿਹੜੀ ਦਮ ਸੁਰ ਲੈ ਕੇ ਗਾਉਂਦੇ ਸਨ ਉਹਦੇ ਨੁਮਾਇੰਦੇ ਬਣੇ ਨੇ। ਵਾਹ ਵਾਹ। ਤੋ ਬੁੱਲੇ ਸ਼ਾਹ ਕੀ ਅਸਰ ਛੱਡ ਗਿਆ ਸੀ ਕਿ ਅੱਜ ਵੀ ਕਿਧਰੇ ਨਾ ਕਿਧਰੇ ਕੋਈ ਨਾ ਕੋਈ ਯੂਨੀਕ ਕੀਰ ਮੌਜੂਦ ਹੈਗੀ। ਦੱਸੋ ਇਸ 'ਤੇ ਵੇਖਣ ਦੀ ਲੋੜ ਹੈਗੀ ਕਿ ਬੁੱਲੇ ਸ਼ਾਹ ਆਖਿਰ ਜਨੂਬੀ ਏਸ਼ੀਆ ਦੇ ਵਿੱਚ ਸਭ ਤੋਂ ਜ਼ਿਆਦਾ ਗਾਇਆ ਜਾਣ ਵਾਲਾ ਸੂਫੀ ਕਿਉਂ ਹੈਗਾ। ਦੂਸਰੀ ਚੀਜ਼ ਜਿਹੜੀ ਹੈਗੀ ਯਕੀਨਨ ਕੁਛ ਲੋਕ ਜਾਣਦੇ ਹੀ ਹੋਣਗੇ ਕਿ ਲਈ ਬਾਬਰੀ ਸਾਹਿਬ ਫਰਾਂਸੀਸੀ ਦੇ ਬੜੇ ਮਾਰੂ ਉਸਤਾਦ ਸਨ ਆਪਣੇ ਜ਼ਮਾਨੇ ਦੇ। ਉਹਨਾਂ ਅੱਧੀ ਜ਼ਿੰਦਗੀ ਪਾਕਿਸਤਾਨ ਹੀ ਗੁਜ਼ਾਰੀ ਹੈ, ਅੱਧੀ ਫਰਾਂਸ ਹੀ ਗੁਜ਼ਾਰੀ ਹੈਗੀ। ਬਹੁਤ ਲੋਕ ਨਾਲ ਮੁਹੱਬਤ ਕਰਦੇ ਸਨ, ਫਰਾਂਸ ਖੇਡ ਕੇ ਜਾਂਦੇ ਸਨ, ਸਦਰੇ ਪਾਕਿਸਤਾਨ ਨੂੰ ਲੈਟਰ ਲਿਖ ਦਿੰਦੇ ਸਨ ਕਿ ਲਈ ਬਾਬਰੀ ਸਾਹਿਬ ਨੂੰ 3 ਸਾਲ ਵਾਸਤੇ 5 ਸਾਲ ਵਾਸਤੇ ਭੇਜ ਦਿਓ। ਲਈ ਬਾਬਰੀ ਸਾਹਿਬ ਇਹਦਾ ਫਰਮਾਣ ਲੱਗੇ ਕਿ ਮੈਨੂੰ ਕਿਹਾ ਗਿਆ ਕਿ ਜਨੂਬੀ ਏਸ਼ੀਆ ਵਿੱਚ ਕਿਹੜੇ ਸ਼ਹਿਰ ਬਣਾਏ ਜਾਣੇ ਚਾਹੀਦੇ ਨੇ, ਅਸੀਂ ਇੱਕ ਆਲਮੀ ਅਦਬ ਦਾ ਪੇਪਰ ਬਣਾ ਰਹੇ ਹੈਗੇ ਹਾਂ ਔਰ ਉਸ ਵਿੱਚ ਕਿਹੜੇ ਸ਼ਹਿਰ ਜਨੂਬੀ ਏਸ਼ੀਆ ਦੇ ਹੋਣਗੇ। ਕਹਿੰਦੇ ਮੈਂ ਬਹੁਤ ਸੋਚ ਸੋਚ ਕੇ ਇੱਕ ਮਹੀਨੇ ਬਾਅਦ ਉਹਨਾਂ ਰਿਟਨ ਜਵਾਬ ਦਿੱਤਾ ਕਿ ਬੁੱਲੇ ਸ਼ਾਹ ਔਰ ਭਗਤ ਕਬੀਰ। ਵਾਹ ਵਾਹ। ਭਗਤ ਕਬੀਰ ਨੇ ਵੀ ਇਨਸਾਨੀਅਤ ਦੀ ਗੱਲ ਕੀਤੀ ਹੈ ਕਿ ਭਗਤ ਕਬੀਰ ਵੀ ਬਹੁਤ ਬੜੇ ਸ਼ਹਿਰ ਨੇ ਔਰ ਬਾਬਾ ਬੁੱਲੇ ਸ਼ਾਹ ਅਤੇ ਉਹਨਾਂ ਦੇ ਬੜੇ ਗਹਿਰੇ ਅਸਰਾਤ ਨੇ, ਬਲਕਿ ਜਿਹਨਾਂ ਸ਼ਹਿਰਾਂ ਦੇ ਬੁੱਲੇ ਸ਼ਾਹ ਦੇ ਬੜੇ ਗਹਿਰਾ ਅਸਰ ਹੈਗਾ ਉਹ ਮੌਲਾਨਾ ਰੂਮ ਔਰ ਭਗਤ ਕਬੀਰ ਨੇ। ਲੇਕਿਨ ਬੁੱਲੇ ਸ਼ਾਹ ਇਹਨਾਂ ਦੇ ਬਾਵਜੂਦ ਵੱਡਾ ਸ਼ਹਿਰ ਹੈਗਾ। ਪਹਿਲਾਂ ਤੂੰ ਇੰਸਪਾਇਰ ਹੋਣਾ ਆਪਣੇ ਤੋਂ ਪਹਿਲੇ ਦੇ ਬੰਦਿਆਂ ਨੂੰ ਕੰਸੀਵ ਕਰਨਾ ਇਹ ਕੁਆਲਿਟੀ ਦੀ ਗੱਲ ਹੈ, ਕੋਈ ਮਾੜੀ ਗੱਲ। ਇਹਦੇ ਬਾਵਜੂਦ ਉਹਨਾਂ ਦੀ ਮੌਜੂਦਗੀ ਬੁੱਲੇ ਸ਼ਾਹ ਵੱਡਾ ਸ਼ਹਿਰ ਹੈ, ਕਿਉਂਕਿ ਇਹ ਸਬਜੈਕਟ ਆਪਣਾ ਕੈਰਾ ਸਾਹਿਬ ਦਾ ਹੈਗਾ, ਤੁਹਾਨੂੰ ਪਤਾ ਹੀ ਹੋਏਗਾ ਫਿਲਾਸਫੀ ਦੇ ਸਟੂਡੈਂਟ ਨੇ। ਕੈਰਾ ਸਾਹਿਬ ਇੰਨੇ ਜਾਣਦੇ, ਮੈਂ ਇਹਨਾਂ ਦੇ ਪੁਰਾਣੇ ਦੋਸਤ ਮਿਲਦੇ ਨੇ, ਦੱਸਦੇ ਨੇ ਕਿ ਉਹ ਗੋਲਡ ਮੈਡਲ ਦੀ ਕੋਈ ਲੜਾਈ ਰਿਟਨ ਆਵਾਜ਼ ਉਹ ਯੂਨਾਨੀਆਂ ਤੋਂ ਆਉਂਦਾ ਹੈ ਔਰ ਫਿਸਾਫੋਰਸ ਜਿਸ ਜ਼ਮਾਨੇ ਤੋਂ ਲੈ ਕੇ ਫਲਾਤੀ ਨੂੰ ਉਸਦੇ ਦੌਰ ਜੋ ਫਲਾਸਫੀ ਕੰਪਾਈਲ ਹੋ ਗਏ ਔਰ ਇੱਕ ਬਹੁਤ ਬੜਾ ਸੋਰਸ ਆਫ ਇੰਸਪਾਇਰੇਸ਼ਨ ਸੀ ਔਰ ਪੰਜਾਬ ਦਾ ਔਰ ਯੂਨਾਨ ਦਾ ਰਿਐਕਟ ਤਾਂ ਲੱਗ ਰਿਹਾ ਹੈਗਾ, ਉਹਦੇ ਬੇਸ਼ੁਮਾਰ ਮਿਸਾਲਾਂ ਮੌਜੂਦ ਨੇ ਔਰ ਉਹਦੀ ਇੱਕ ਬੜੀ ਵੱਡੀ ਮਿਸਾਲ ਟੈਕਸ ਲਾਇਕ। ਦੂਸਰਾ ਫਲਸਫਾ ਵੈਦ ਵਜੂਦ ਦਾ ਬੜਾ ਵੱਡਾ ਸੋਰਸ ਜਿਹੜਾ ਹੈਗਾ ਉਹ ਵਿਧਾਨ ਹੈਗਾ ਔਰ ਵਿਧਾਨਤੀ ਫਿਲਾਸਫੀ ਜਿਹੜੀ ਸੀ ਉਹਦੇ ਵਿੱਚ ਵੀ ਇਹ ਚੀਜ਼ਾਂ ਮੌਜੂਦ ਸਨ। ਤੀਸਰਾ ਵੱਡਾ ਸੋਚ ਜਿਹੜਾ ਸਾਡੇ ਆਪਣਾ ਬਹੁਤ ਸਾਰੇ ਦੋਸਤਾਂ ਦਾ ਖਿਆਲ ਹੈਗਾ ਕਿ ਮੁਸਲਿਮ ਸਿਵਿਲਾਈਜੇਸ਼ਨ ਜਿਹੜੇ ਸੀ ਉਹਨੇ ਯੂਨਾਨੀਆਂ ਤੋਂ ਨਹੀਂ ਲਿਆ ਬਲਕਿ ਡਾਇਰੈਕਟ ਉਹਨਾਂ ਦੇ ਕੋਲ ਲੈ ਸੀ ਪਾਰਾਵਾ। ਤਾਂ ਭਗਤ ਕਬੀਰ ਸਾਰੀ ਆਪਣਾ ਜਿਸ ਮੌਲਾਨਾ ਰੂਮ ਦੇ ਕੋਲ ਆਇਆ ਨਾ ਬਾਬਰ ਵਜੂਦ ਉਹ ਵਨ ਡਾਈਮੈਂਸ਼ਨਲ ਸੀ ਕਿ ਜਿਹੜਾ ਮੁਸਲਮਾਨਾਂ ਦੇ ਜ਼ਰੀਏ ਉਹਨਾਂ ਦੇ ਕੋਲ ਪਹੁੰਚਿਆ ਜਾਂ ਆਪਣਾ ਕੋਈ ਇਰਾਨ ਦੇ ਪੁਰਾਣੇ ਆਪਣਾ ਨਿਜ਼ਾਮ ਹੀ ਮੌਜੂਦ ਸੀ, ਕਿਉਂਕਿ ਵਾਹਿਦ ਮੌਜੂਦ ਉੱਥੇ ਫੈਲ ਹੀ ਨਹੀਂ ਸਕਦਾ ਜਿੱਥੇ ਸ਼ਖਸੀ ਖੁਦਾ ਦਾ ਤਸੱਵਰ ਹੋਵੇ। ਖੁਦਾ ਬੈਠਾ ਹੈਗਾ ਇੱਕ ਆਪਣਾ ਉਹਦੇ ਖਾਬ ਮੁਕਾਮ ਹੈਗਾ ਅਰਸ਼ 'ਤੇ ਬੈਠਾ ਹੈਗਾ, ਤਾਂ ਉੱਥੋਂ ਨਾ ਸਮਾਜਾਂ ਦੇ ਵਿੱਚ ਵਾਹਿਦ ਮੌਜੂਦ ਫੈਲ ਹੀ ਨਹੀਂ ਸਕਦਾ, ਤਾਂ ਹੈ ਤਾਂ ਅਜਮੀ ਫਲਸਫਾ। ਤਾਂ ਮੌਲਾਨਾ ਰੂਮ ਦੇ ਕੋਲ ਹੋ ਸਕਦਾ ਹੈਗਾ ਯੂਨਾਨੀ ਡਾਇਮੈਂਸ਼ਨ ਵੀ ਹੋਵੇ ਇਬਨ ਅਰਬੀ ਦੇ ਜ਼ਰੀਏ, ਤਾਂ ਉਹਦੇ ਕੋਲ ਦੋ ਡਾਇਮੈਂਸ਼ਨ ਸਨ, ਇੱਕ ਯੂਨਾਨੀ ਹੈ ਸੀ ਇੱਕ ਅਜਮੀਰ ਸੀ।
ਭਗਤ ਕਬੀਰ ਕੋਲ ਵਨ ਡਾਇਮੈਂਸ਼ਨ ਸੀ ਕਿ ਉਹਦੇ ਕੋਲ ਸਿਰਫ ਸਿਰਫ ਬੇਜਾਤੀ ਸੀ। ਬਾਬਾ ਭੋਲੇ ਸ਼ਾਹ ਉਹ ਸ਼ਾਇਰ ਨੇ ਕਿ ਜਿੰਨਾ ਫਲਸਫਾ ਵਜੂਦ ਤਿੰਨੋਂ ਡਾਇਮੈਂਸ਼ਨ ਅਜਮੀ ਯੂਨਾਨੀ ਔਰ ਬੇਜਾਤੀ ਤਿੰਨਾਂ ਤੋਂ ਕੰਸੀਵ ਕੀਤਾ ਔਰ ਤਿੰਨਾਂ ਤੋਂ ਕੰਸੀਵ ਕਰਕੇ ਤੁਹਾਨੂੰ ਪਤਾ ਹੀ ਹੋਏਗਾ ਕਿ ਜਿਹੜਾ ਚਸ਼ਮਾ ਜਿਹੜਾ ਦਰਿਆ ਦੇ ਵਿੱਚ ਜ਼ਿਆਦਾ ਚਸ਼ਮੇ ਪੈ ਰਹੇ ਹਨ ਵੱਡਾ ਦਰਿਆ ਹੁੰਦਾ ਤਾਂ ਫਿਕਰੀ ਸਤਾ ਉੱਤੇ ਭੋਲੇ ਸ਼ਾਹ ਨੇ ਸਾਰਿਆਂ ਨੂੰ ਰੋਕਿਆ ਸੀ। ਤਾਂ ਸੋ ਆਪਣਾ ਸਾਡੇ ਤਹਜ਼ੀਬੀ ਫਿਕਰੀ ਅਕਲੀ ਦਾਰੇ ਦਾ ਜਿਹੜਾ ਪ੍ਰਾਈਮ ਹੈਗਾ ਜਿਹੜਾ ਅਰੂਜ ਹੈਗਾ ਔਰ ਪੰਜਾਬ ਦਾ ਜਿਹੜੀ ਜੋ ਫਿਕਰੀ ਅਰੂਜ ਹੈਗਾ ਉਹ ਬਾਬਾ ਭੋਲੇ ਸ਼ਾਹ ਹੈ। ਉਹਨਾਂ ਦੇ ਬਾਅਦ ਇੰਤਹਾਈ ਅਦਬ ਨਾਲ ਇੰਤਹਾਈ ਮਾਦਰ ਨਾਲ ਪਿੱਛੇ ਕੋਈ ਸ਼ਹਿਰ ਉਸ ਸਤਾ ਉੱਤੇ ਖਲੋ ਕੇ ਗੱਲ ਨਹੀਂ ਕਰ ਸਕਿਆ। ਬਹੁਤ ਮਿਹਰਬਾਨੀ।